सो कांग्रेसी उम्मीदवार जिहड़े काला ढिल्लो इस वक्त चोण प्रचार के दरमियान जिस तरह नाल उन्होंने दस्सिया कि मंडियां दे विच इस वक्त लिफ्टिंग नूं लेके बुरा हाल है, तां उस नूं लेके जिहड़े इस वक्त मंडी दे विच पहुंचे ने पिंड करमगढ़ की यह मंडी है जिथे काला ढिल्लो नहीं पहुंचे ने। ढिल्लो साहब अपनी जिस तरह गल चल रही थी कि लिफ्टिंग जिहड़ी उह नहीं हो रही हैगी, लेकिन देख रहे इत्थे भी हाल उही ने। बिलकुल बिलकुल, आह देखो जी किसान खड़े आ, इन्हां नूं पुछो तुहानूं जिहड़ी इन्हां दीआं समस्यावां ने ये तुहानूं बेहतरीन ढंग नाल दस्सणगे। किस तरह किन्ने किन्ने दिन हो गए तुहानूं बैठे नूं? 15 पटियाला तो जेडे धर्मवीर गांधी भी साडे नाल मौजूद ने। गांधी साहब असीं देखिया पटियाला दे विच भी किस तरह के हालात ने, तां हुण बरनाला दे विच असीं जिमनी चोणां कवर कर रहे सी तां काला ढिल्लो उन्हां ने कहा कि मंडियां दा बहुत बुरा हाल है, इन्हां ने कहा कि असीं तुहानूं मंडी विजिट करावांगे, हुण असीं मंडी च मौजूद हां। किसान कह रहे ने 15-15 दिन हो गए। बिल्कुल जी, बहुत जिन्नी बेकदरी इस बार झोने की हुई है, मैं अपनी जिंदगी जदों भी मैंने सोची आई है जदों दा पंजाब झोना लगना शुरू होया, इन्नी बेकदरी कदी भी नहीं देखी हैगी कि किसान दिवाली तो बाद भी अजे एक बेजकीनी च रह रहे होण, कदों फसल बिकूगी, कदों चक होगी, मीह कदों भी मीह पै सकदा, कदों मतलब एक फसल सुक रही है, बाकी मीह का भी खतरा सिर ते पिया किसानां दी, तां दुर्दशा जो ऐतकी इन्हां सरकार ने कीती है कोई तैयारी नहीं की। मंडी शुरू होने तो पहला 3 महीने पहला तैयारी होंगी, कैश लेके आना दिल्ली तो मंजूर कराना होंगे, आढ़तियों गलबात होंगी है, पलेदारा गलबात होंगी है, शैलर मालकान गलबात होंगी है, ट्रांसपोर्ट न गलबात होंगी है, तो बहुत एक पूरी एक्सरसाइज है जी सरकार ने कमे नहीं किया। दिल्ली सरकार के प्रभाव हेठ भगवंत मान का कोई कम नहीं है जो मतलब वो जी हजूरी तो बगैर होर पंजाब वास्ते किया हो, जो मंडिया की दुर्दशा किसानों की दुर्दशा वो प्रतख उदाहरण हैगी है जी पंजाब कभी नहीं हुई। किन्नी अकाली भी आए कांग्रेसी भी आए पर इन्नी दुर्दशा कभी नहीं हुई जी इस नलायक सरकार ने की। चुटकलेबाजी है, संजीदा है ही नहीं, सीरियस सरकार है ही नहीं, ना बच्चों बारे, ना किसानों बारे, ना नौजवानों बारे, ते ना यह मतलब एजुकेशन बारे, ना सेहत बारे, ते ना यह मतलब जी पंजाब च होर जो पंजाब के मुद्दे उन्होंने बारे सीरियस नहीं है। चुटकलेबाज सरकार है, इश्तिहारी अखबारी इश्तिहारी सरकार हैगी है, फ्रॉड ये मॉडल है, विद्या का मॉडल फ्रॉड है, सेहत का मॉडल फ्रॉड है, वह दिल्ली भी साबित हो गया, पंजाब च भी साबित हो रहा जी। हवाला दिता जाता है कि मॉइस्चर जिहड़ा उह 17 तो उपर आउंदा, जिस कारण कारण जिहड़ा झोना जिहड़ा बोरियां च नहीं भरिया जांदा, बारदाना इस करके नहीं दिता जांदा। फिर उस तो बाद दे विच कहा जांदा कि लिफ्टिंग वेले भी काफी दिक्कतां दा सामना करना पैंदा, मॉइस्चर दा की मानदे हो तुसीं? देखो जिहड़े इस टाइम किसान आ बड़े सोझवान ने, इह वैसे जिहड़ा झोना नूं सुका के लिआउंदे ने, ते मैं बहुत सारी मंडियां च गया जिथे उन्हां दा जिहड़ा जदों उन्हां ने एंट्री कीती मंडी दे विच तां जिहड़ा मॉइस्चर सीगा 17 सी, जो चेक कर दे कद बाई कर देंगे, कद इक्की कर देंगे, इस हिसाब न तो फिर ये जीरी चक्की नहीं जानी, ये एक उन्होंने बहाना जिड़िया उन्होंने जिस जो उन्होंने चेक करना बड़ा पैमाना है वह सही नहीं है, जो अपने ढंग के नालू इस्तेमाल कर लेंगे ता कि जेडे मेन समस्या लिफ्टिंग की आना को अगे स्पेस नहीं हैगी रखने की, समय सर उसके प्रबंध नहीं किए चुकन दे, तो सिर्फ प्रॉब्लम उत्थे है, बाकी मॉइस्चर की कोई प्रॉब्लम नहीं। जी जीरी देखो ये तो कच वांगू खड़कदी आ जीरी, तो जिहड़ा टोटली जिहड़ा जिहड़े इन्हां दी माड़े प्रबंधा करके जिहड़ा किसान मजदूर आढ़ती आ सैलर वाले सारे परेशान हो रहे हैं। भाजी तुहाडी भी फसल इत्थी है? नहीं, फसल है? हाँ जी बिल्कुल। किन्ने दिन हो गए फसल हाल तक लिफ्ट नहीं हुई है? तकरीबन 15 दिन हो गए जी, कदे मेहनत कह के मेहनत करके 50 गट्टे भराने पैंदे आ, मॉइस्चर तो 17-17 भी 18-18 आया जांदा जी, पर जो पई रही त्रेल पैन नाल कदे मॉइस्चर आउंदा कदे नहीं आउंदा, कदे कितों ढेरी भराती कदे कितों ढेरी भराती, बहुत मुश्किलां सामना करना पै रहा जी, ते आढ़तियों दा कोई कसूर नहीं, आढ़तियों नूं कह के हम गए। इंस्पेक्टर मौके ते पहुंच रहे ने जिहड़े मॉइस्चर चैक करदे ने? कोई नहीं आया हजे तक, आए नहीं जी, 5 बज गए हुण मॉइस्चर तां डाउन ही हो जी। मॉइस्चर तां कहदा जी 5 बज गए देख लो, हजे तक कोई इंस्पेक्टर नहीं आया, अज 18 तरीक दे मैं सी, अज देख लो किन्ने दिन हो गए, 15 तो उत्ते दिन हो गए, इंस्पेक्टर हुण आऊ ऐ जे पाई ढेरी हो निकल गया, हो निकल गया, कोई पता नहीं लगता की करदा की नहीं, जिहदा 20-21 आ गया ओहदा इक थम्मे पा के पार जांदा, चाहे 10 ट्रालियां ने चाहे 5 ट्रालियां ने। अगले दिन सारिआं नूं वड्डी गल आ वी अज थे जिन्नीआं सरकारां ने मार्केट कमेटी दा बंदा हरेक मंडी च हुंदा गा, इत्थे हजे तक कोई मार्केट कमेटी वाले ने दर्शन भी नहीं दित्ते, मार्केट कमेटी वाले बंदे नहीं हैगे। ढिल्लो साहब बहुत माड़ा हाल है जी, मेन तो की है भी जिहड़े चाहे वह सरकार के नुमाइंदे होण, इत्थों दा MP होवे, इत्थों दा MLA होवे, इन्हां दे जां जिहड़े इन्हां दे अधिकारी आ,
ਉਹ ਸਿਰਫ ਜਿਹੜੇ ਕਿਸਾਨਾਂ ਦੇ ਵਿਰੋਧ ਤੋਂ ਡਰਦੇ ਹੀ ਮੰਡੀਆਂ 'ਚ ਨਹੀਂ ਆ ਰਹੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਨਲਾਇਕੀ ਆ ਜਿਸ ਕਰਕੇ ਜਿਹੜਾ ਕਿਸਾਨ ਪਰੇਸ਼ਾਨ ਹੋ ਰਿਹਾ ਵੀ ਸਾਨੂੰ ਲੋਕਾਂ ਦੇ ਅੱਗੇ ਜਵਾਬਦੇਹ ਹੋਣਾ ਪਊਗਾ ਅਤੇ ਜਵਾਬਦੇਹੀ ਉਹਨਾਂ ਕੋਲ ਕੋਈ ਜਵਾਬ ਇਹਨਾਂ ਦੀਆਂ ਗੱਲਾਂ ਦਾ ਇਹਨਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਹੈ ਨਹੀਂ ਇਸ ਟਾਈਮ ਕੋਈ ਇਹਨਾਂ ਦੀ ਜਿਹੜੀ ਇਹਨਾਂ ਦੇ ਸਵਾਲਾਂ ਦਾ ਉਹਨਾਂ ਕੋਲ ਜਵਾਬ ਨਹੀਂ ਤਾਂ ਜਿਹੜੇ ਸਾਰੇ ਵਿੱਚੇ ਪ੍ਰਸ਼ਾਸਨ ਵਿੱਚੇ ਸਰਕਾਰ ਦੇ ਨੁਮਾਇੰਦੇ ਇਹਨਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ ਡਾਕਟਰ ਸਾਹਿਬ ਸੂਬਾ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਉੱਤੇ ਜਿਹੜੀ ਸਾਰੀ ਗੱਲ ਨੂੰ ਸਿੱਟ ਦਿੰਦੀ ਹੈ ਤੇ ਕੇਂਦਰ ਸਰਕਾਰ ਸੂਬਾ ਸਰਕਾਰ ਤੇ ਠਿਕਰਾ ਪਾਉਣ ਦਿੰਦੀ ਹੈ ਮੈਂ ਪਹਿਲਾਂ ਵੀ ਢਿੱਲ ਸਾਹਿਬ ਨੂੰ ਸਵਾਲ ਕੀਤਾ ਸੀਗਾ ਇਹ ਕਦੋਂ ਆਖਿਰਕਾਰ ਸਿਲਸਿਲਾ ਕਦੋਂ ਰੁਕੂਗਾ ਕਦੋਂ ਕਿਸਾਨਾਂ ਦੀਆਂ ਕੋਈ ਸ਼ੱਕ ਨਹੀਂ ਸਮੱਸਿਆਵਾਂ ਹੱਲ ਹੋਣਗੀਆਂ ਵੀ ਜ਼ਿੰਮੇਵਾਰ ਹੈ ਸੂਬਾ ਸਰਕਾਰ ਵੀ ਜ਼ਿੰਮੇਵਾਰ ਹੈ ਮੋਦੀ ਤਾਂ ਕਿਸਾਨਾਂ ਕੋਲੋਂ ਬਦਲਾ ਲੈ ਰਿਹਾ ਪੰਜਾਬ ਨੂੰ ਸਜ਼ਾ ਦੇ ਰਿਹਾ ਹੈਗਾ ਔਰ ਮੋਦੀ ਇਹ ਰਾਹ ਪੱਤਰਾ ਕਰ ਰਿਹਾ ਕਿ ਮੰਡੀ ਸਿਸਟਮ ਫੇਲ ਕਰਕੇ ਜਿਹੜੇ ਅਡਾਨੀ ਦੇ ਸਟੋਰ ਬਣੇ ਨੇ ਸਾਈਲੋ ਬਣੇ ਨੇ ਚਾਹੇ ਉਹ ਰਈਆ ਹੈਗੇ ਆ ਚਾਹੇ ਉਹ ਲੁਧਿਆਣੇ 'ਚ ਬਣੇ ਨੇ ਸਾਈਲੋ ਚਾਹੇ ਉਹ ਪਾਣੀਪਤ ਬਣੇ ਨੇ ਸਾਰੇ ਉੱਤਰੀ ਭਾਰਤ ਵਿੱਚ ਉਹਨਾਂ ਸਾਈਲੋ ਤਿਆਰ ਕਰ ਲਏ ਹੈਗੇ ਜਿਹੜਾ ਖੇਤੀ ਪੈਦਾਵਾਰ ਹੈ ਖੇਤੀ ਭੰਡਾਰਨ ਹੈਗਾ ਔਰ ਖੇਤੀ ਵਪਾਰ ਹੈ ਸਾਰੇ 'ਤੇ ਕਾਰਪੋਰੇਟ ਜੱਗ ਦੀ ਨਿਗਾਹ ਅਡਾਨੀ ਦੀ ਨਿਗਾਹ ਹੈਗੀ ਹੈ ਔਰ ਮੰਡੀ ਸਿਸਟਮ ਫੇਲ ਕਰਕੇ ਜਿਹਦੀ ਐਤ ਕੀ ਸ਼ੁਰੂਆਤ ਕਰ ਦਿੱਤੀ ਹੈ ਇਹ ਅਹਿਸਾਸ ਕਰਾਉਣਾ ਕਿ ਤੁਹਾਨੂੰ ਮੰਡੀਆਂ ਮੁੰਡੀਆਂ ਨਹੀਂ ਰਹਿਣੀਆਂ ਨੈਪ ਸੇ ਨੇ ਖਰੀਦ ਕਰਨੀ ਹੈਗੀ ਤੁਹਾਨੂੰ ਦੇਰ ਸਵੇਰ ਅਡਾਨੀ ਦੇ ਦਰ 'ਤੇ ਜਾਣਾ ਪੈਣਾ ਉੱਥੇ ਝੋਨਾ ਵੇਚਣਾ ਪੈਣਾ ਫਿਰ ਤੁਹਾਡੀ ਆਪਣੀ ਮਰਜ਼ੀ ਨਾਲ ਕੌਮਾਂਤਰੀ ਮਾਰਕੀਟ ਜਿਹੜਾ ਬਣ ਰਿਹਾ ਹਾਈਵੇ ਬਣ ਰਿਹਾ ਹੈਗਾ ਦਿੱਲੀ ਕਟੜਾ ਇਹ ਸਾਡੇ ਤੁਹਾਡੇ ਵਾਸਤੇ ਨਹੀਂ ਹੈਗਾ ਇਹ ਅਡਾਨੀ ਵਾਸਤੇ ਬਣ ਰਿਹਾ ਤਾਂ ਕਿ ਜਿਹੜਾ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਹੈ ਜਿਹੜਾ ਚੀਨ ਤੋਂ ਜਾਂਦਾ ਗਵਾਦਰ ਸਮੁੰਦਰ ਦੀ ਬੰਦਰਗਾਹ ਤੱਕ ਉਹਦੇ ਨਾਲ ਅਡਾਨੀ ਨੂੰ ਜੋੜ ਕੇ ਬੰਦਰਗਾਹ 'ਤੇ ਜਾ ਕੇ ਦੋ ਰਸਤੇ ਖੁੱਲ੍ਹਦੇ ਹੈ ਇੱਕ ਸੈਂਟਰਲ ਏਸ਼ੀਆ ਨੂੰ ਇੱਕ ਮਿਡਲ ਈਸਟ ਨੂੰ ਇਹ ਸਾਰਾ 40 ਮੁਲਕਾਂ ਨਾਲ ਵਪਾਰ ਕਰਵਾਉਣ ਵਾਸਤੇ ਅਡਾਨੀ ਦਾ ਇਹ ਸਾਈਲੋ ਬਣ ਰਿਹਾ ਮੰਡੀ ਸਿਸਟਮ ਫੇਲ ਕੀਤਾ ਜਾ ਰਿਹਾ ਔਰ ਉਹਨਾਂ ਦੀ ਝੋਲੀ ਸਾਰੇ ਕਿਸਾਨੀ ਨੂੰ ਪਾਇਆ ਜਾ ਰਿਹਾ ਹੈਗਾ ਔਰ ਕਿਸਾਨੀ ਦਾ ਸੰਤਾਪ ਵਧਾਇਆ ਜਾ ਰਿਹਾ ਜੀ ਢਿੱਲੋਂ ਸਾਹਿਬ ਬੀਜੇਪੀ ਆਪਣੇ ਸਿਰ ਇਹ ਸਿਰਾ ਲੈ ਰਹੀ ਹੈ ਕਿ ਜਿੰਨੇ ਟ੍ਰੇਨਾਂ ਲਗਾਈਆਂ ਜਾਣੀਆਂ ਚਾਹੀਦੀਆਂ ਸੀ ਅਸੀਂ ਟ੍ਰੇਨਾਂ ਵੀ ਲਗਾ ਦਿੱਤੀਆਂ ਪੰਜਾਬ ਨੂੰ ਸਪੈਸ਼ਲ ਜਿਹੜੀਆਂ ਅਸੀਂ ਕਹਿ ਦਿੰਦੇ ਜਿਨ੍ਹਾਂ ਨੂੰ ਉਹਨਾਂ ਦੇ ਵਿੱਚ ਜਿੰਨਾ ਕੁ ਕਹਿੰਦੇ ਸੀ ਕਰ ਸਕਦੇ ਸੀ ਅਸੀਂ ਲਿਮਿਟ ਵੀ ਜਾਰੀ ਕਰਤੀ ਹੈ ਪੈਸੇ ਜਿਹੜੇ ਆ ਉਹ ਸੂਬਾ ਸਰਕਾਰ ਨੂੰ ਦੇ ਦਿੱਤੇ ਸੂਬਾ ਸਰਕਾਰ ਨੇ ਹੁਣ ਕਿਸਾਨਾਂ ਨੂੰ ਦੇਣੇ ਨੇ ਦੇਖੋ ਜਿਹੜਾ ਉਹਨਾਂ ਨੇ ਜਿਹੜਾ ਸੈਲਰਾਂ ਵਾਲਾ ਜਿਹੜਾ ਆਲਰੇਡੀ ਚੌਲ ਪਿਆ ਉਹ ਚੁੱਕਣਾ ਸੀ ਉਹ ਨਹੀਂ ਚੁੱਕ ਰਹੇ ਉਹ ਜਿਹੜੀ ਜਿਹੜਾ ਉਹ ਚੌਲ ਜਿਹੜਾ ਸੈਂਟਰ ਗੌਰਮੈਂਟ ਨੇ ਚੁੱਕਣਾ FCI ਨੇ ਚੁੱਕਣਾ ਅਤੇ ਜਿਹੜੇ ਹੋਰ ਵੀ ਉਹਨਾਂ ਦਾ ਤਾਂ ਜਿਹੜਾ ਸਿਸਟਮ ਹੈ ਹੀ ਇਹ ਵੀ ਉਹ ਚਾਹੇ ਪੰਜਾਬ ਸਰਕਾਰ ਦੇ ਰਾਹੀਂ ਲਾ ਲਓ ਚਾਹੇ ਕੋਈ ਨਾ ਕੋਈ ਹੱਥ ਕੰਡੇ ਵਰਤ ਕੇ ਜਿਹੜੀ ਕਿਸਾਨੀ ਨੂੰ ਫੇਲ ਕਰਨ 'ਤੇ ਲੱਗੀ ਹੋਈ ਆ ਜਿਵੇਂ ਡਾਕਟਰ ਗਾਂਧੀ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਵੀ ਉਹਨਾਂ ਦਾ ਜਿਹੜਾ ਸਿਰਫ ਕੀ ਆ ਵੀ ਜਿਹੜਾ ਇੱਥੋਂ ਦੇ ਕਿਸਾਨ ਨੂੰ ਇੱਥੋਂ ਦੀਆਂ ਮੰਡੀਆਂ ਨੂੰ ਫੇਲ ਕਰਕੇ ਅਡਾਨੀਆਂ ਮਾਨੇ ਨੂੰ ਅੱਗੇ ਲੈ ਕੇ ਆਉਣ ਦੀ ਗੱਲ ਹੈ ਲੱਗਦਾ ਕਿ ਸਿਰਫ ਜੋ 3 ਕਾਨੂੰਨ ਰੱਦ ਹੋਏ ਸੀ ਕਿ ਉਹ ਕਾਗਜ਼ਾਂ 'ਚ ਹੀ ਰੱਦ ਹੋ ਗਏ ਦੁਬਾਰਾ ਫਿਰ ਉਹ ਚੀਜ਼ਾਂ ਤਿਆਰ ਸਰਕਾਰ ਦੀ ਮਨਸ਼ਾ ਸਾਫ਼ ਹੈਗੀ ਹੈ ਉਹਨਾਂ ਨੇ ਜਿਹੜਾ ਖੇਤੀ ਦਾ ਸੈਕਟਰ ਹੈ ਜਿਹੜਾ ਵੈਲਥ ਜਨਰੇਸ਼ਨ ਦਾ ਪੂੰਜੀ ਸਿਰਜਣ ਦਾ ਬਹੁਤ ਵੱਡਾ ਖੇਤਰ ਹੈ ਔਰ ਪੰਜਾਬ ਵਰਗੀ ਜ਼ਮੀਨ ਤਾਂ ਦੁਨੀਆ 'ਤੇ ਕਿਤੇ ਨਹੀਂ ਹੈਗੀ ਹੈ ਦੁਨੀਆ ਦੇ 1/3 ਹਿੱਸੇ 'ਚ ਬਰਫ਼ ਪਈ ਹੈ 1/3 ਹਿੱਸੇ ਰੇਗਿਸਤਾਨ ਹੈ ਪੰਜਾਬ ਵਰਗੇ ਖਿੱਤੇ ਜਿੱਥੇ ਚਾਰੇ ਰੁੱਤਾਂ ਨੇ ਫਸਲਾਂ ਨੇ ਹਰਿਆਲੀ ਹੈ ਪਾਣੀ ਹੈਗੇ ਹੈ ਦੁਨੀਆ 'ਚ ਬਹੁਤ ਘੱਟ ਖਿੱਤੇ ਨੇ ਸੋ ਇਹਨਾਂ ਖਿੱਤਿਆਂ 'ਤੇ ਹੁਣ ਅਡਾਨੀ ਨਿਗਾਹ ਪੈ ਚੁੱਕੀ ਹੈ ਕਾਰਪੋਰੇਟ ਜਗਤ ਦੀ ਨਿਗਾਹ ਪੈ ਚੁੱਕੀ ਹੈ ਕੌਮਾਂਤਰੀ ਵਿੱਤੀ ਸਰਮਾਏ ਦੀ ਨਿਗਾਹ ਪੈ ਚੁੱਕੀ ਹੈ ਦੇਰ ਸਵੇਰ ਹੁਣ ਇਹ ਤਾਂ ਕਿਸਾਨਾਂ ਦੀ 761 ਕਿਸਾਨ ਸ਼ਹੀਦ ਕਰਾ ਕੇ ਆਪਾਂ ਇੱਕ ਵਾਰ ਜ਼ਮੀਨਾਂ ਬਚਾ ਲਈਆਂ ਜੇ ਚੌਕਸੀ ਨਾ ਰੱਖੀ ਪੰਜਾਬ ਨੇ ਔਰ ਜੇ ਇੱਦਾਂ ਦੇ ਜਿਹੜੇ ਦਿੱਲੀ ਦੇ ਗੋਲੇ ਹੈਗੇ ਹੈ ਅਮਿਤ ਸ਼ਾਹ ਦੇ ਗੋਲੇ ਹੈ ਜੇ ਉਹ ਪੰਜਾਬ 'ਤੇ ਕਾਬਜ਼ ਰਹੇ ਔਰ ਕਿਸਾਨੀ ਨੇ ਸੁਰਤ ਕਰਕੇ ਜੋ ਕਾਂਗਰਸ ਸਰਕਾਰ ਜੋ ਲੈ ਕੇ ਆਈ ਹੈ ਐਂਟੀ ਅਡਾਨੀ ਸਟੈਂਡ ਅਡਾਨੀ ਦੇ ਮੁੰਡੇ ਦੇ ਵਿਆਹ 'ਤੇ ਕਿਹੜੀ ਪਾਰਟੀ ਜਿਹੜੀ ਜਾ ਕੇ ਉੱਥੇ ਮੱਥਾ ਨਹੀਂ ਟੇਕਿਆ ਜਾ ਕੇ ਕਿਆ ਮਮਤਾ ਕਿਆ ਅਖਿਲੇਸ਼ ਕਿਆ ਲਾਲੂ ਕਿਆ ਤੇਜਸਵੀ ਯਾਦਵ ਕੀ ਮਤਲਬ ਦਿਖਾਓ ਕਿਹੜੀ ਸਿਰਫ ਕਾਂਗਰਸ ਪਾਰਟੀ ਹੈ ਜਿਹਨੇ ਉੱਥੇ ਆ ਕੇ ਮੱਥਾ ਨਹੀਂ ਟੇਕਿਆ ਰਾਹੁਲ ਗਾਂਧੀ ਦੇ ਰਾਹੁਲ ਭਾਈਵਾਲ ਨੇ ਤੁਹਾਡੇ ਵੀ ਨਹੀਂ ਭਾਈਵਾਲ ਉਹ ਤਾਂ ਮਜ਼ਬੂਰੀ ਵੀ ਹੈਗੀ ਨਾ ਉਹਨਾਂ ਦੀ ਮਜ਼ਬੂਰੀ ਸਾਡੀ ਮਜ਼ਬੂਰੀ ਹੈਗੀ ਹੈ ਮੋਦੀ ਨੂੰ ਹੈਰਾਨਾ ਹੈਗਾ ਸਭ ਨੂੰ ਇਕੱਠੇ ਹੋਣਾ ਪੈਣਾ ਹੈਗਾ ਕਿਉਂ ਮੋਦੀ ਜਿਹੜਾ ਖਤਰਨਾਕ ਜੋ ਏਜੰਡਾ ਲੈ ਕੇ ਆ ਰਿਹਾ ਹਿੰਦੂ ਰਾਸ਼ਟਰ ਬਣਾਉਣ ਦਾ ਸਾਰੀਆਂ ਵਿਲੱਖਣਤਾਵਾਂ ਮੇਸ ਕੇ ਤਾਂ ਭਾਸ਼ਾਈ ਵਿਲੱਖਣਤਾਵਾਂ ਧਾਰਮਿਕ ਵਿਲੱਖਣਤਾਵਾਂ ਇਲਾਕਾਈ ਵਿਲੱਖਣਤਾਵਾਂ ਸੱਭਿਆਚਾਰਕ ਵਿਲੱਖਣਤਾਵਾਂ ਨਸਲੀ ਵਿਲੱਖਣਤਾਵਾਂ ਇੰਡੀਆ ਡਿਵਰਸ ਕੰਟਰੀ ਹੈ ਇੱਥੇ ਕੋਈ ਸਿੱਖ ਹੈ ਕੋਈ ਹਿੰਦੂ ਹੈ ਕੋਈ ਮੁਸਲਮਾਨ ਹੈ ਕੋਈ ਮਤਲਬ ਬਹੁਤ ਵੱਖ ਵੱਖ ਤਰ੍ਹਾਂ ਦਾ ਮੁਲਕ ਹੈ ਸਭ ਨੂੰ ਮੇਸ ਕੇ ਭਗਵੇਂ ਰੰਗ ਦੀ ਚਟਨੀ ਬਣਾਉਣਾ ਚਾਹੁੰਦਾ RSS ਭਾਜਪਾ ਰਲ ਕੇ ਉਹ ਏਜੰਡਾ ਜੇ ਫੇਲ ਕਰਨਾ ਤੁਹਾਨੂੰ ਉਸ ਬੰਦੇ ਨੂੰ ਹਰ ਇੱਕ ਨੂੰ ਨਾਲ ਲੈਣਾ ਪੈਣਾ ਜਿਹੜਾ 2 ਕਦਮ ਵੀ ਚੱਲਣ ਨੂੰ ਤਿਆਰ ਹੈ ਚਾਹੇ ਅਖਿਲੇਸ਼ ਹੈ ਚਾਹੇ ਮਮਤਾ ਹੈਗੀ ਹੈ ਤੁਸੀਂ ਤੁਹਾਨੂੰ ਵੱਡਾ ਬ੍ਰੋਡੈਸਟ ਫਰੰਟ ਬਣਾਉਣਾ ਪੈਣਾ ਜੇ ਮੋਦੀ ਨੂੰ ਹਰਾਉਣਾ ਹੈਗਾ ਜੀ ਬਿਲਕੁਲ ਕਿਸਾਨ ਇੱਥੇ ਮੌਜੂਦ ਸੀ ਕਿ ਉਹਨਾਂ ਨਾਲ ਬਈ ਜੀ ਕੋਈ ਸਰਕਾਰੀ ਨੁਮਾਇੰਦਾ ਜਾਂ MLA ਕੋਈ ਮੰਤਰੀ ਕੋਈ ਪਹੁੰਚੇ ਤੁਹਾਡੇ ਕੋਲੇ ਕੋਈ ਨਹੀਂ ਆਉਂਦਾ ਜੀ ਇੱਥੇ ਪਤਾ ਨਹੀਂ ਕੀ ਗੱਲ ਆ ਜ਼ਿਮੀਦਾਰ ਬੈਠੇ ਨੇ ਨਾ ਕੋਈ ਨਹੀਂ ਆਉਂਦਾ ਹੈਗਾ ਸਰਕਾਰ ਤਾਂ ਛੱਡੋ ਚਲੋ ਵੋਟਾਂ ਦਾ ਚੱਲਦਾ ਉਧਰ ਨੇ ਪਰ DC ਤੋਂ ਲੈ ਕੇ ਕੋਈ ਥੱਲੇ ਅਫਸਰ ਜਾਂ SDM ਜਾਂ ਕੋਈ ਤਹਿਸੀਲਦਾਰ ਅੱਜ ਤੱਕ ਅਸੀਂ 18 ਤਰੀਕ ਦੇ ਬੈਠਾ ਕੋਈ ਮੰਡੀ 'ਚ ਆਇਆ ਹੀ ਨਹੀਂ ਦਰਸ਼ਨ ਹੀ ਨਹੀਂ ਦਿੱਤੇ ਚਲੋ ਸਰਕਾਰ ਤਾਂ ਆਪਾਂ ਮੰਨ ਲਓ ਵੀ ਵੋਟਾਂ ਚੱਲਦੀਆਂ ਨੇ ਸਾਰੇ ਵੋਟਾਂ 'ਚ ਲੱਗੇ ਜਿਹੜਾ MLA ਖੜਿਆ ਉਹ ਵੀ ਆਇਆ ਇਹ
इन्हों की सार लैंड कोई नहीं है वो कोई एक ही कारण है भी उन्होंने को इना दे सवालों का इन्ह दिन तकलीफा का कोई जवाब नहीं है। देखो जो झोना चक्कन की गल है स्पैशल लाती है 1,80,000 मीटर टन झोना पंजाब के गोदामों पिया है वो गोदाम 6 महीने पहला शुरू करने से खाली करने अज ट्रेन लाने का की मतलब हैगा इन साजिश तहत वो गोदाम खाली नहीं किए साजिश तहत पंजाब के किसानों मारने की कोशिश की है मोदी ने जे अज स्पैशल लाइया वो तो अपनी गल गुठा है ता लाइया है झूठा बकवास है भाजपा का कि असी स्पैशल लाते ये स्पैशल हूं तक गोदाम खाली जो हूँ शुरू किए हैं ये हूँ गोदाम 6 महीने 3 महीने पहला खाली होने चाहिए से एक मीटर ने जेडे जी कला इंस्पेक्टर आले मीटर तो बिना होर किसी मीटर ना चेक नहीं कर देंगे कला ओदे आले चलता दूजे ना आड़ती आला ना मार्केट आला किसी ना चेक नहीं कर देंगे उस आला ही मनिया जाता प्रोमिस किया कमेंडमेंट की किसानों ने भी बीजो असी खरीदा दाणा दाणा खरीदा तो किसान ने खरीद के वेले कर सैलर वाले ने घाटा पता जो होंगे जो मर्जी निपटन किसानों ने कला इतने मंडी च नहीं बैठना उनकी अगली फसल की बिजाई भी करनी है अगे आपके होर काम भी करने जे इदा ही 18-18, 20-20 दिन बैठ के कड़ा कोई हल हो गया 18 दिन बैठ के वजह मंडी च ही बैठे ने हजे पता नहीं कदों हल दिवाली दशहरा कहते इत्थी लंघ गया। हाँ बिल्कुल जी दिवाली इत्थी लंघी है सारे की दिवाली तो एक ऐसा फेस्टिवल है जो साढ़े चाहे किसी भी धर्म के लोग ने चाहे वह हिंदू है चाहे मुस्लिम है चाहे सिख ने साढ़े लिए फेस्टिवल बड़ा मतलब इतिहासक है जिन्होंने अभी बड़ी खुशी ना बड़े चावान ना मनाने घर पूजा करते हैं पाठ करते हैं असं गुरुद्वारा साहब मत्था टेकन जाने लेकिन जिहड़ा व्यापारी हुंदा जां कोई दुकानदार हुंदा उन्हूं भी इस तरह हुंदा भी जिहड़ा एक पीक टाइम हुंदा उहदे लई व्यापार करन वास्ते ते जद किसान कोले पैसा नहीं मजदूर कोले पैसा नहीं तां जी इहदे नाल कल्ला किसान ही पिस रहा इहदे नाल व्यापारी हर वर्ग जिहड़ा इस करके जिहड़ी इस समस्या दा ना जूझ रहा हैगा। ਤਾਂ ਬਿਲਕੁਲ ਜਿਮਨੀ ਚੋਣਾਂ ਦਾ ਅਖਾੜਾ ਇਸ ਵਕਤ ਭਖਿਆ ਹੋਇਆ ਹੈ ਤੇ ਇਸ ਵਕਤ ਕਾਂਗਰਸ ਸਭ ਤੋਂ ਜ਼ਿਆਦਾ ਜਿਹੜੇ ਜੇਕਰ ਗੱਲ ਕੀਤੀ ਜਾਵੇ ਤਾਂ ਸੂਬਾ ਸਰਕਾਰ ਦੇ ਉੱਤੇ ਕਿਸਾਨੀ ਮੁੱਦੇ ਨੂੰ ਲੈ ਕੇ ਹਮਲਾਵਰ ਹੈ ਤੇ ਇਸੇ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਉੱਤੇ ਵੀ ਹਮਲਾਵਰ ਹੈ ਤਾਂ ਇੱਥੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਬੀਜੇਪੀ ਦੀ ਗੱਲ ਇੱਕ ਮਿੰਟ ਜਿਹੜੀ ਬੀਜੇਪੀ ਦੀ ਤੁਸੀਂ ਗੱਲ ਕਰਦੇ ਹੋ ਕਿ ਟਰਨ ਤੇ ਇਹ ਤਾਂ ਮੰਨ ਲਓ ਇਹਨਾਂ ਨੇ ਹੁਣ ਫਸਲ ਕਣਕ ਹੀ ਬਜਣੀ ਹੈ ਹੁਣ ਉਦੋਂ ਵੱਡੀ ਸਮੱਸਿਆ ਡੀਏਪੀ ਦੀ ਹੈ ਉਹ ਹੈ ਨਹੀਂਗਾ ਉਹ ਕੌਣ ਲੈ ਕੇ ਆਊਗਾ ਉਹਨੂੰ ਤਾਂ ਜਦੋਂ ਪਤਾ ਹੈ ਵੀ ਇੱਥੇ ਇੰਨੇ ਹੈਕਟੇਅਰ ਬਿਜਾਈ ਹੋਣੀ ਹੈ ਕਣਕ ਦੀ ਤਾਂ ਜਿਹੜਾ DAP ਆ ਜਾਂ ਕੋਈ ਯੂਰੀਆ ਜੋ ਵੀ ਇਹਨਾਂ ਦੀਆਂ ਲੋੜਾਂ ਨੇ ਕਿਸਾਨਾਂ ਦੀਆਂ ਉਸ ਮੁਤਾਬਕ ਪਹਿਲਾਂ ਪੂਰੀਆਂ ਕਰਨੀਆਂ ਚਾਹੀਦੀਆਂ ਇਸ ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ ਤੇ ਤੁਹਾਨੂੰ ਤੁਸੀਂ ਕਿਸਾਨਾਂ ਨੂੰ ਪੁੱਛੋ ਇਹਨਾਂ ਦਾ ਹਾਲ ਕੀ ਹੈ ਕੀ DAP ਇਹ ਕਹਿੰਦੇ ਨੇ ਸਾਰੇ ਭਾਈ ਕਹਿੰਦੇ DAP ਦੀ ਸਮੱਸਿਆ ਬਹੁਤ ਜ਼ਿਆਦਾ ਇਹ ਵੀ ਨਹੀਂ ਮਿਲ ਰਿਹਾ ਅੱਜ ਆਉਣਾ ਤੇ ਉਹ ਵੀ ਪਤਾ ਨਹੀਂ ਉਧਰ ਮਲੇਰਕੋਟ ਵਾਲਿਆਂ ਨੇ ਰੋਕ ਲਿਆ ਕਹਿੰਦੇ ਆਉਣ ਨਹੀਂ ਦਿੱਤਾ ਜੀ प्रबंध किए हो फिर कौन किधर लैके जाता कौन दूजे पास लैके फिर लोड़ ही नहीं मान लो आप करमगढ़ पिंड खड़े हैं जिनी इतने कणक की बिजाई होनी किन्ने एकड़ बिजाई होनी जिनी ओरी लोड़ है इथों की सोसायटी ਇੱਥੋਂ ਦੇ ਜੋ ਵੀ ਇੱਥੋਂ ਜਿਹੜੀਆਂ ਡਿਲੀਵਰ ਕਰਦੀਆਂ ਏਜੰਸੀਆਂ ਕਿਸਾਨਾਂ ਨੂੰ ਉਹਨਾਂ ਕੋਲ ਪਹਿਲਾਂ ਪਹੁੰਚਦਾ ਕਰਨਾ ਚਾਹੀਦਾ ਤਾਂ ਜਿਹੜਾ ਕਿਸਾਨ ਇਹ ਲਗਾਤਾਰ ਜਿਹੜਾ ਇਹਨਾਂ ਸਮੱਸਿਆਵਾਂ ਨਾਲ ਜੂਝ ਰਿਹਾ ਅੰਨਦਾਤਾ ਕੱਲਾ ਮੰਡੀਆਂ 'ਚ ਨਹੀਂ ਰੁੜ ਰਿਹਾ ਉਹਨਾਂ ਨੂੰ ਜਿਹੜੀ ਅਗਲੀ ਬਿਜਾਈ ਕਰਨ ਵਾਸਤੇ ਵੀ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਰਕਾਰ ਨੂੰ ਚਾਹੀਦਾ ਦਿੱਲੀ ਵਾਲਿਆਂ ਨੂੰ ਵੀ ਇਹਨਾਂ ਨੂੰ ਵੀ ਇਹਨਾਂ ਦੀ ਬਾਂਹ ਫੜਨ ਇਹ ਪੰਜਾਬ ਦੇ ਜਿਹੜੇ ਕਿਸਾਨ ਆ ਜਾਂ ਸਾਰੇ ਦੇਸ਼ ਦੇ ਕਿਸਾਨ ਆ ਇਹਨਾਂ ਨੇ ਮਤਲਬ ਪੂਰੇ ਦੇਸ਼ ਦਾ ਢਿੱਡ ਭਰਿਆ ਪੂਰੇ ਇਕੱਲੇ ਦੇਖਦੇ ਨਹੀਂ ਆਸੇ ਪਾਸੇ ਗਵਾਂਢੀ ਮੁਲਕਾਂ ਦਾ ਵੀ ਢਿੱਡ ਭਰਿਆ ਤਾਂ ਇਹਨਾਂ ਨੂੰ ਇਸ ਔਖੇ ਸਮੇਂ ਦੇ ਵਿੱਚ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਸਰਕਾਰਾਂ ਨੂੰ। ਬਿਲਕੁਲ ਤਾਂ ਕਾਂਗਰਸ ਇਸ ਵਕਤ ਜਿਮਨੀ ਚੋਣਾਂ ਦੇ ਵਿੱਚ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਕਿਸਾਨੀ ਮੁੱਦੇ ਲੈ ਕੇ ਹਮਲਾਵਰ ਹੈ। ਫਿਲਹਾਲ ਕੀ ਕਿਸਾਨ ਜਿਹੜਾ ਉਹ ਕਾਂਗਰਸ ਦੇ ਪਾਲੇ ਦੇ ਵਿੱਚ ਝੁਕਦਾ ਜਾਂ ਨਹੀਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਨੂੰ ਵੋਟਿੰਗ ਜਿਹੜੇ ਬਰਨਾਲਾ ਦੇ ਲੋਕ ਕਰਦੇ ਨੇ ਇਹ ਦੇਖਣਾ ਬੜਾ ਅਹਿਮ ਰਹੇਗਾ। ਵੀਡੀਓ ਜਰਨਲਿਸਟ ਸਮੀਰ ਦੇ ਨਾਲ ਮੈਂ ਸਮਨਪ੍ਰੀਤ ਸਿੰਘ ਬਰਨਾਲਾ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।